पहले तो असा जुले इन साइड तो मंगने दुआ तो उसको बल्दा और दादी साहिबान दरबार है ए मियां मोहम्मद बख्श साहब रहमतुल्लाह ने ये मस्जिद होनी थी उस वक्त ने बिल्कुल क्यों क्रीम के अकवार ऐसा नहीं काफ़ी माशाल्लाह था बुक्स मियां मियां बाकी भी डिफरेंट सा चीज़ा तक की सकनी उन्होंने को और किस्म नहीं चीज़ ना लगी असी अस्सलाम वालेकुम जी उम्मीद करना सारे ठीक ठाक हो सो मैं हमजा चौधरी सो तकी रहो हमजा व्लॉग्स सो आज असा जा रहे हैं जी खड़ी दरबार पर क्योंकि काफ़ी बंदे आने से कि खड़ी दरबार नहीं एक वीडियो बनाओ नाइसली सो असा जा रहे हैं असा पहले तो मीरपुर से हूँ असा निकले हैं खड़ी ली साइड खड़ी दरबार पर जाने रोडा कम करने पर तुम्हें पता कि रोड काफ़ी ज़्यादा खराब ही सो जाने काफ़ी टाइम लगना पाया सो असा जुलने जी हूँ दरबार अब तक उत्थे जुले तुम्हें मिलने हैं इंशाल्लाह दरबार ने इन साइड माशाल्लाह इश्क दिया अल्लाह अल्लाह हाँ जी जैसा कि सारे को पहले तो असा जुलने इन साइड तो मंगने दवा तो उसको बाद तुसा कि बाकी इसने बारे दसने कि इतना क्या क्या किस रात किस फुल्ला वर्गे जिंदड़े इश्क रुला छड़दा असा इस टाइम जा रहे हैं जी मियां मोहम्मद बख्श ने दरबार पर इन साइड सो भाई और असा के नाल ना गाइड कर सन दरबार ने वाले नाल सो जुलने अंदर ये हजूर मियाँ साहब रहमतुल्लाह जिन्होंने सैफ मलूक किताब बिल्कुल सारी दुनिया ज आर पाकिस्तान बरूनी मुल्क हर जगह पढ़िया जाना कलाम तो ये दबरी सरकार ने रवानी मरीद बिल्कुल तो मियाँ साहब इन्होंने कबर मुबारक को फैल दिया बिल्कुल तो मियाँ साहब सरकार रहमतुल्लाह इब्तदाई तालीम शुमाल शरीफ को हासिल की किबला आफत गुलाम सैन साहब रहमतुल्लाह को बिल्कुल ते मियां साहब सरकार अगे नाल जिहड़ा दरबार है मियां साहब ने वालदा और दादी साहिब अच्छा जी है सेंटर विच चलो असा जुलने हैं उन नाल ना लगे जी असा की थोड़ा जाओ उसने वाले नाल भी असा की गाइड करो ये उन्होंने वालदा और दादी साहिबान दरबार है ये मियां मोहम्मद बख्श साहब रहमतुल्लाह ने मियां मोहम्मद बख्श साहब ने वालदा दा दादी दादी साहिबान दादी साहिबान ने कहा दादी साहिबान दरबार है ठीक है ये मियाँ साहब सरकार रहमतुल्लाह ने था ये मियाँ साहब जी चिल्ला गा इत्था मियाँ साहब अपने पीर मुझको तो नीचे होकर जो अल्लाह पाक को मंगया है बिल्कुल जो फैज हाज है इत्थे बह गए बिल्कुल ये उस वक्त ने ओरिजिनल जगह है कि बाकी तो जेडियां मसलन नहीं बन बनाइयां चेंज कीतियां ने सारा कुछ ये ओरिजिनल जिस रहा सी जी सर सो ये खोली तभी दसी सकने हो या क्यों मेरे को इस वक्त चाबी नहीं है चाबी और जो डिप्टी मैनेजर साहब अच्छा उन्हें को ठीक है तो ये साई कमला बादशाह साहब बन अच्छा जी ये बड़ी तुरबत है कि इन्होंने चढ़ावा जरा मिठे परांठे और तंबाकू मिठे
ਪਰਾਂਠੇ ਰੋਟੀ ਤੰਬਾਕੂ ਤੰਬਾਕੂ ਬਿਲਕੁਲ ਉਹ ਇਥਾ ਚੜਾਵਾ ਕਰਨੇ ਲੋਕ ਜੀ ਲੋਕ ਜਾ ਬਿਲਕੁਲ ਤੇ ਜੋ ਮੰਤਾ ਮੰਤਾ ਲੋਕ ਮੰਨਨੇ ਬਿਲਕੁਲ ਯਾ ਉਹ ਪੂਰੀਆਂ ਹੋਣੀਆਂ ਬਿਲਕੁਲ ਸੋ ਅਸਾਂ ਉਹ ਨਾਲ ਜੁਲਨੇ ਆ ਪੇਸ਼ਾ ਗਾਜ਼ੀ ਸਾਹਿਬ ਨਾਲ ਮਜ਼ਾਰਾ ਇਹ ਬਾਬਾ ਦੀਪ ਮਮ ਸਾਹਿਬ ਹਨ ਅੱਛਾ ਇਹ ਇਹਨਾਂ ਨੇ ਲੇਖ ਪਾਲਕ ਬੈਠੇ ਠੀਕ ਹੈ ਇਹ ਪੇਸ਼ਾ ਗਾਜ਼ੀ ਸਾਹਿਬ ਨਾਲ ਜੀ ਲੇਖ ਪਾਲਕ ਬਿਲਕੁਲ ਜੀ ਠੀਕ ਹੈ ਇਹ ਨਾਲ ਪੀਰ ਸ਼ਾਹ ਗਾਜ਼ੀ ਸਾਹਿਬ ਰਾਣਾ ਪੀਰ ਸ਼ਾਹ ਗਾਜ਼ੀ ਦੰਬੜੀ ਵਾਲੀ ਸਰਕਾਰ ਜਿਹੜੀ ਦੁਨੀਆ ਆ ਰਹੀ ਹੈ ਇੱਥੇ ਆ ਕੇ 1.25 ਲੱਖ ਦੰਬੜੀ ਚਾਹ ਰਹੀ ਹੈ ਜਿਹੜੀ ਖਾਲੀ ਝੋਲੀ ਆ ਰਹੇ ਨੇ ਝੋਲੀਆਂ ਝੋਲੀਆਂ ਭਰੀ ਤਾਂ ਜਾਣੇ ਬਿਲਕੁਲ ਆਪਣਾ ਫੈਜ਼ ਹੈ ਬਿਲਕੁਲ ਸੋ ਇਹ ਨਾਲ ਤੁਸੀਂ ਬਾਕੀ ਮਸਜਿਦ ਸਿਸਟਮ ਬਣਾਈ ਹੈ ਮਸਜਿਦ ਅੱਗੇ ਵੱਡੀ ਜਾਮਿਆ ਮਸਜਿਦ ਹੈ ਉੱਥੇ ਜੁਮਾ ਇਹ ਉਸ ਵਕਤ ਜਿਹੜੀ ਪਹਿਲੇ ਹੋਣੀ ਸੀ ਇਹ ਜਿਸ ਸਾਬਕਾ ਮਸਜਿਦ ਆ ਪਿੰਜਰਾ ਹੋਈ ਕੀਤਾ ਉਹਨੇ ਸਾਬਕਾ ਮਸਜਿਦ ਸੀ ਇਹ ਸਾਬਕਾ ਮਸਜਿਦ ਛੋਟੀ ਮਸਜਿਦ ਸੀ ਇੱਥਾ ਉਹ ਪੀਰ ਸਾਹਿਬ ਆਪੋਂ ਮੀਆਂ ਸਾਹਿਬ ਮੀਆਂ ਸਾਹਿਬ ਆਪੋਂ ਬਿਲਕੁਲ ਨਮਾਸ਼ਸ ਪੜ੍ਹਨੇ ਸੇ ਇਹ ਉਸ ਤੋਂ ਬਾਅਦ ਜਾਮਿਆ ਮਸਜਿਦ ਬਣਵਾਈ ਨਾਲ ਜੀ ਆਏ ਉਸ ਤੋਂ ਬਾਅਦ ਜਾਮਿਆ ਮਸਜਿਦ ਇਹਦਾ ਬਾਅਦ ਹੀ ਬਣੀ ਹੈ ਪਹਿਲਾਂ ਇਹ ਮਸਜਿਦ ਹੋਣੀ ਸੀ ਉਸ ਵਕਤ ਬਿਲਕੁਲ ਕਿਉਂ ਵੱਡੀ ਮਸਜਿਦ ਹੈ ਫਿਰ ਬਾਅਦ ਵਿੱਚ ਫਰੈਮ ਉਹ ਜਗ੍ਹਾ ਮਸਜਿਦ ਨਹੀਂ ਜਿਹੜੀ ਹੈ ਬਿਲਕੁਲ ਠੀਕ ਹੀ ਹੈ ਸੋ ਅਤੇ ਇਹ ਬਾਕੀ ਤੁਸਾਂ ਨੇ ਏਰੀਆ ਇਹ ਥਾ ਉਹ ਲਾਵਾ ਕੋਈ ਤੱਕ ਖੜੀ ਸ਼ਰੀਫ ਪਕਵਾਈ ਸੈਂਟਰ ਬਾਕੀ ਦੇਗਾਂ ਸ਼ੇਗਾਂ ਸਾਰਾ ਦੇਗਾਂ ਜਿਹੜੀਆਂ ਨੇ ਇਹ ਮਸਲਾ ਨਾਲ ਲੱਗ ਗਿਆ ਪਕਵਾਈ ਸੈਂਟਰ ਅਸਾਂ ਆਪਣਾ ਜਿਹੜਾ ਮਹਿਕਮਾ ਕਾਫ ਦੀ ਤਰਫੋਂ ਅੱਛਾ ਲੰਗਰ ਆ ਜਿਹੜਾ ਉਹ ਪਰੋੜ ਲੰਗਰ ਖਾਨਾ ਸਾਢੇ 12 ਲੈ 3 ਵਜੇ ਤੱਕ ਹੋਣਾ ਸਾਰਾ ਲੰਗਰ ਡੇਲੀ ਜੀ ਰੈਗੂਲਰ ਜੀ ਰੈਗੂਲਰ ਜੀ ਫਿਰ ਉਸ ਤੋਂ ਮਗਰਬ ਨਮਾਜ਼ ਤੋਂ ਇਨਕੈਸ਼ਾ ਨਮਾਜ਼ ਤੱਕ ਅਸਾਂ ਦੇ ਰਹੇ ਹਾਂ ਦਾਲ ਰੋਟੀ ਦਾ ਲੰਗਰ ਠੀਕ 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 ਜਿਹੜੇ ਲੋਕ ਆਪਣੀਆਂ ਮੰਨਤਾਂ ਮੰਨੀ ਹੈ ਕੋਈ ਲੰਗਰ ਦਾ ਸਾਥ ਦੇਣੇ ਨੇ ਚਾਵਲ ਸ਼ਾਵਲ ਦਿਓ ਕੁਝ ਦੇ ਜਾਣੇ ਉਹ ਵੀ ਨਾਲ ਕੋਈ ਨਾਲੇ ਤਕਸੀਮ ਕਰੀ ਉਹਨੇ ਤੁਸਾਂ ਆਪਣਾ ਵੀ ਡੇਲੀ ਨਾਲ ਸਿਲਸਿਲਾ ਅਗਰ ਕੋਈ ਨਹੀਂ ਵੀ ਕਰਨਾ ਤੁਸਾਂ ਉਹ ਸਾਰਾ ਮੈਨੇਜ ਕਰਨੇ ਹੋ ਹੁਣ ਇਹ ਮਸਜਿਦ ਹੈ ਅਲਹਮਦੁਲਿਲਾ ਤੇ ਇੱਥੇ ਮਸਜਿਦ ਵਿੱਚ ਕਮੋ ਪੇਸ਼ੀ ਕਾਫੀ ਲੱਖਾਂ ਹਜ਼ਾਰਾਂ ਦੀ ਤਾਦਾਦ ਵਿੱਚ ਦੁਨੀਆ ਜੁਮੇ ਦੇ ਦਿਨ ਆਉਣਾ ਸਾਡੇ ਕੋਲ ਰਸ਼ ਹੁਣ ਆਮ ਦਿਨ ਹੈ ਜਿਹੜੇ ਮਸ ਜਿੱਥੇ ਮਿੱਟੀ ਦੀ ਮੁੱਠਾ ਉੱਥੇ ਲੇਕਿਨ ਬਖਸ਼ਿਸ਼ ਉਹ ਆਪਣੇ ਅਮਲਾਂ ਨਾਲ ਲੈ ਕੇ ਬਿਲਕੁਲ ਵਸੀਲਾ ਇੰਨਾ ਪਾਕਣ ਹੋਣਾ ਕਿ ਇਹ ਨਹੀਂ ਕਿ ਜੇ ਅੱਬਾ ਰ ਵਸੀਅਤ ਕਰੀ ਗਏ ਚਾਚਾ ਰ ਵਸੀਅਤ ਕਰੀ ਗਏ ਜੇ ਮਸਲ ਉਹ ਗੱਲ ਮੀਆਂ ਸਾਹਿਬ ਇਹ ਵੀ ਫਰਮਾਣੇ ਨੇ ਕੌਣ ਬੰਦੇ ਨੂੰ ਯਾਦ ਕਰਿਆ ਸੀ ਤਾਂ ਢੂੰਡੇ ਕੌਣ ਕਬਰ ਨੂੰ ਦੱਸ ਕਿਸ ਨੂੰ ਸਾਡਾ ਦਰਦ ਹੋ ਸੀ ਰੋਗ ਨਾ ਰੰਡੇ ਰੋਗ ਨਾ ਰੰਡੇ ਜਿਹਦਾ ਕਬਰ ਜੇ ਰਾਕਾ ਟੁੱਟ ਜਾਓ ਤਾਂ ਉਹਦਾ ਕੁਛ ਪਿੱਛਾ ਆ ਕੇ ਪਕੜੋ ਬਿਲਕੁਲ ਆਪਣੇ ਅਮਾਲ ਆਪਣੇ ਅਮਾਲ ਦਾ ਬਖਸ਼ਿਸ਼ ਹੈ ਜਿਹੜੇ ਮਦੀਨਾ ਸ਼ਰੀਫ ਜਾਣੇ ਨੇ ਉੱਥੇ ਚਲੋ ਅੱਜ ਦੇ ਕਰੋ ਉਮਰੇ ਦੌਰਾਨ ਉੱਥੇ ਜਿੰਨਾ ਨਹੀਂ ਹੋ ਜਾਣੀ ਉਹ ਉੱਥੇ ਮੰਦੂ ਉੱਥੇ ਹੋ ਜਾਣੇ ਬਿਲਕੁਲ ਤੇ ਇਹ ਗਲਤ ਬਾਤ ਹੈ ਕਿ ਅੱਜ ਉੱਥੇ ਹੋ ਸੀ ਕਬਰ ਤੇ ਬਖਸ਼ਿਸ਼ ਹੋ ਸੀ ਬਖਸ਼ਿਸ਼ ਉਹ ਰੱਬ ਕਰਦੇ ਨੇ ਬੰਦਾ ਕੁਝ ਵੀ ਨਹੀਂ ਸਹੀ ਗੱਲ ਹੈ ਜੋ ਸਾਨੇ ਆਪਣੇ ਅਮਾਲ ਹੋ ਆਪਣੇ ਅਮਾਲ ਸੋ ਇਸ ਜੀ ਸਾਰੇ ਬਹੁਤ ਹੀ ਅੱਛੇ ਭਾਈ ਜਿਨ੍ਹਾਂ ਅਸਾਂ ਕੀ ਗਾਈਡ ਕੀਤਾ ਇਸ ਇਹਨਾਂ ਨੇ ਵਾਲੇ ਨਾਲ ਦਰਬਾਰ ਨੇ ਵਾਲੇ ਨਾਲ ਉਹਨਾਂ ਅਸਾਂ ਜੁਲਨੇ ਹਾਂ ਜੀ ਤੁਸਾਂ ਕੀ ਅੱਗੇ ਦੱਸਦੇ ਹਾਂ ਕਿ ਉਸ ਸਾਈਡ ਇੱਕ ਮਹਿਫਲ ਹੋਈ ਰਹੀ ਉਸ ਵਾਂਗ ਦੱਸਦੇ ਹਾਂ ਬਾਹਰੋਂ ਬਾਹਰ ਸਟੋਲ ਸਾਰੇ ਸਵਾਂਗ ਦੱਸਦੇ ਹਾਂ ਤਾਂ ਫਿਰ ਨਾਲ ਦੱਸਾਂ ਸਵਾਂਗੀ ਡਰੋਨ ਵੀਡੀਓ ਸੋ ਇਨਸ਼ਾਅੱਲਾ ਮਿਲਦੇ ਹਾਂ Allahu Allahu Allah Ya Allahu Allah Phulla varge jindde shukr la chhadda Sare bazaar Thank you.
ਮਾਸ਼ਾਅੱਲਾ ਇਸ ਨੂੰ ਤੱਕੀ ਸਕਦੇ ਹੋ ਦਰਬਾਰ ਨੇ ਬਿਲਕੁਲ ਸਾਹਮਣੇ ਇਹਨਾਂ ਖਾਣੇ ਪੀਣੇ ਦੀਆਂ ਬੇਸ਼ੁਮਾਰ ਚੀਜ਼ਾਂ ਲਾਈਆਂ ਵੀ ਜਿਸ ਨੇ ਵੀ ਇਸ ਨੂੰ ਤੱਕੀ ਸਕਦੇ ਹੋ ਮਰਸੇ ਜਲੇਬੀ ਮਟਰ ਸਲੋਨੀਆਂ ਇਹਨਾਂ ਨਾਮ ਹੀ ਕੋਈ ਨਹੀਂ ਪਤਾ ਸੋ ਕਮੈਂਟਸ ਕਰ ਰਹੇ ਨੇ ਕਿਆ ਚੀਜ਼ ਸੀ ਸੋ ਮਾਸ਼ਾਅੱਲਾ ਇਹ ਪੂਰਾ ਸਟੋਲ ਇਹਨਾਂ ਨਾਲ ਸੋ ਤੱਕੀ ਸਕਦੇ ਹੋ ਕਿਤੇ ਮਾਸ਼ਾਅੱਲਾ ਖੂਬਸੂਰਤ ਇਹਨਾਂ ਕੋਲ ਚੀਜ਼ਾਂ ਹਰ ਟਾਈਪ ਨਾਲ ਇਹਨਾਂ ਕੋਲ ਖਲੋਨਾ ਖਾਣੇ ਲਈ ਚੀਜ਼ ਡਿਫਰੈਂਟ ਮਿੱਟੀ ਨੇ ਭਾਂਡੇ ਇਹ ਮਾਸ਼ਾਅੱਲਾ ਜੀ ਇਹਨਾਂ ਕੋਲ ਤਸਵੀਰਾਂ ਹਰ ਕਿਸਮ ਦੀ ਤਸਵੀਰ ਸੁਣੀ ਲੱਭ ਸੀ ਇਹ ਜੀ ਤੱਕੀ ਸਕਦੇ ਹੋ ਇੱਕ ਰਿੰਗਸ ਸੋ ਇਹ ਪੱਥਰ ਅਸਲੀ ਜਾਂ ਜਸ ਕਾਪੀ ਹਾਂ ਇੱਕਰੀ ਪੱਥਰ ਇਹਨਾਂ ਦੇ ਬਾਰੇ 'ਚ ਕੋਈ ਕਾਫੀ ਸਟੋਲਸ ਲੱਗੇ ਹੋਏ ਜਿਨ੍ਹਾਂ 'ਚ ਤੱਕੀ ਸਕਦੇ ਹੋ ਇਹ ਹਿਸਟਰੀਕਲ ਬੁੱਕਸ ਆ ਸਾਰੀਆਂ ਇਸ ਨੇ ਵਿੱਚ ਕਾਫੀ ਸੁਣ ਕੇ ਮਾਸ਼ਾਅੱਲਾ ਲੱਭੀ ਜਸਨ ਜੈਸੇ ਇਸਨੂੰ ਤੱਕੀ ਸਕਦੇ ਹੋ ਸੈਫੁਲ ਮਲੂਕ ਸ਼ਰੀਨੇ ਫਰਹਾਦ ਡਿਫਰੈਂਟ ਡਿਫਰੈਂਟ ਜਿਹੜੀ ਸੁਣ ਕੇ ਚਾਹੀਦੀ ਨਾ ਉਸ ਤਰੀਕੇ ਨੇ ਸੁਣ ਕੇ ਮਾਸ਼ਾਅੱਲਾ ਬੁੱਕ ਲੱਭੀ ਅਸੀਂ ਜੈਸੇ ਇਸਨੂੰ ਤੱਕੀ ਸਕਦੇ ਹੋ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਕਾ ਖਾਨਦਾਨ ਦਾਸਤਾਨ ਯੂਸਫ ਨਬੀ ਕਰੀਮ ਕੇ ਅਕਵਾਲ ਇਹ ਸਾਨੂੰ ਕਾਫੀ ਮਾਸ਼ਾਅੱਲਾ ਇੱਥੇ ਬੁੱਕਸ ਪਈਆਂ ਹੋਈਆਂ ਬਾਕੀ ਵੀ ਡਿਫਰੈਂਟ ਚੀਜ਼ਾਂ ਤੱਕੀ ਸਕਦੇ ਉਹਨਾਂ ਕੋਲ ਹਰ ਕਿਸਮ ਦੀ ਚੀਜ਼ ਸੁਣ ਕੇ ਲੱਭੀ ਅਸੀਂ ਸਾਰੀ ਕੀ ਚੇਂਜ ਦੇ ਡਿਫਰੈਂਟ ਕਿਸਮ ਨੇ ਇੱਧਰ ਤੱਕੀ ਸਕਦੇ ਹਾਂ ਮਾਸ਼ਾਅੱਲਾ ਬੰਗਾਂ ਹੀ ਆ ਨਾਈਸ ਕਿਸਮ ਦੀਆਂ ਇਸ ਨੂੰ ਕੀ ਸਕਦੇ ਹੋ ਨਿੱਕੇ ਬੈਗਸ ਏ ਸੋ ਇਸ ਸਾਈਡ ਤੁਸੀਂ ਅੱਗੇ ਤੱਕੋ ਕਾਫੀ ਮਾਸ਼ਾਅੱਲਾ ਇੱਕ ਕੱਪਸ ਏ ਨਿੱਕੀਆਂ ਨਿੱਕੀਆਂ ਟੋਕਰੀਆਂ ਹੀ ਆ ਇਸ ਤਰ੍ਹਾਂ ਨਾ ਕਾਫੀ ਸੋ ਕਿ ਸਮਾਨ ਜਾਂ ਡੈਕੋਰੇਸ਼ਨ ਵਾਲਾ ਸਮਾਨ ਹੀ ਹੋਣਾ ਘਰ ਰੱਖਣੇ ਅਸੀਂ ਉੱਥੋਂ ਕਿ ਮਾਸ਼ਾਅੱਲਾ ਬੋਲ ਲੱਭੀ ਅਸੀਂ ਸ਼ਾਪ ਪਰ ਮਾਸ਼ਾਅੱਲਾ ਦਰਬਾਰ ਨੇ ਬਿਲਕੁਲ ਓਪੋਜ਼ਿਟ ਹੀ ਏ ਅਤੇ ਕਾਫੀ ਸਾਰੀ ਚੀਜ਼ਾਂ ਇਹਨਾਂ ਰੱਖੀਆਂ ਹੋਈਆਂ ਜੈਸਾ ਕਿ ਸਭ ਨਾਲੋਂ ਤੋਂ ਪਹਿਲੇ ਮੈਂ ਤੁਸੀਂ ਇਹ ਚੀਜ਼ ਦੱਸਣਾ ਜਿਹੜੀ ਮੀਂਹ ਪਸੰਦ ਆਈ ਹੈ ਮਾੜਾ ਪਰਾ ਥੋੜ੍ਹਾ ਜਿਹਾ ਕਰੀਬ ਤੋਂ ਦੱਸੋ ਇਹ ਚੀਜ਼ ਜਿਹੜੀ ਸਾਹਮਣੇ ਦਿਸੀ ਇਸ ਕੀ ਕਿਆ ਖੜੇ ਪਹਿਲੇ ਇਹ ਦੱਸਿਓ ਇਸ ਤਰ੍ਹਾਂ ਹੀ ਸੈੱਟ ਹੈ ਸਰਾਈ ਸੈੱਟ ਮੈਂ ਕਿਤਾਬਾਂ ਕੋਈ ਪੜ੍ਹਿਆ ਸੀ ਲੇਕਿਨ ਭੁੱਲੀ ਹਾਂ ਲੇਕਿਨ ਮਾਸ਼ਾਅੱਲਾ ਚੈੱਕ ਕਰ ਸਕਦੇ ਹੋ ਕਿ ਡੈਕੋਰੇਸ਼ਨ ਵਾਸਤੇ ਬੜੀ ਆਲਾ ਚੀਜ਼ ਉਸ ਤੋਂ ਬਾਅਦ ਇਹ ਕਿ ਇਸ ਕੀ ਆਬੇ ਜ਼ਮਜ਼ਮ ਨੇ ਪਾਣੀ ਪੀਣ ਵਾਸਤੇ ਸਪੈਸ਼ਲ ਜਿਹੜੇ ਲੋਕ ਹਜ ਉਮਰਾ ਕਰੀ ਤਾਂ ਅੱਛੇ ਨਾ ਸੋ ਉਹ ਆਉਂਦੇ ਉੱਥੋਂ ਆਬੇ ਜ਼ਮਜ਼ਮ ਠੀਕ ਹੈ ਸੋ ਇਹ ਜ਼ਿਆਦਾਤਰ ਯੂਜ਼ ਉਸ ਲਾ ਕਰਨੇ ਕਿ ਤੁਸੀਂ ਇਸ ਨਾਲ ਨਹੀਂ ਲਾਈਕ ਤੁਸੀਂ ਕਿ ਪਲੇਟ ਵੀ ਲੱਭਣੀ ਉਸਨੇ ਥੋੜ੍ਹੀ ਖਜੂਰਾਂ ਬਾਈ ਰੋ ਉਸਨੇ ਵਿੱਚ ਪਾਣੀ ਬਾਈ ਤਾਂ ਇਹ ਨਾਲ ਦਿਓ ਉਹਨਾਂ ਕੀ ਤਾਂ ਉਹ ਇਸਤੇਮਾਲ ਜ਼ਿਆਦਾ ਇੱਧਰ ਆਉਣਾ ਜਾਂ ਤੁਸੀਂ ਡੈਕੋਰੇਸ਼ਨ ਵਿੱਚ ਕਹੀ ਸਕਦੇ ਉਸਨੂੰ ਕਾਰ ਰੱਖਣੇ ਵਾਸਤੇ ਨਹੀਂ ਇਹ ਬੰਤਾ ਵੱਖਰੀ ਚੀਜ਼ਾਂ ਚਾਹ ਪਿੱਤਲ ਵਿੱਚ ਪਿੱਤਲ ਵਿੱਚ ਮਾਸ਼ਾਅੱਲਾ ਜੀ ਬੜੀ ਜ਼ਬਰਦਸਤ ਸੀ ਅੱਛਾ ਇਹ ਨਾ ਪਿੱਤਲ ਹੀ ਬਣਤੇ ਆ ਮਾਸ਼ਾਅੱਲਾ ਬੜੀ ਜ਼ਬਰਦਸਤ ਚੀਜ਼ ਉਸ ਤੋਂ ਇਲਾਵਾ ਇਸਨੇ ਇਰਦ ਗਿਰਦ ਤੱਕੀ ਸਕਦੇ ਹੋ ਕਿ ਲੱਕੜੀ ਨੇ ਬਹੁਤ ਸਾਰੀਆਂ ਚੀਜ਼ਾਂ ਬਣਤੀਆਂ ਜਿਹਨਾਂ ਨਿੱਕੇ ਨਿੱਕੇ ਬਕਸੇ ਉਸ ਤੋਂ ਇਲਾਵਾ ਇਹ ਬਰਤਨ ਬਣਤੇ ਹੋਏ ਉਸ ਤੋਂ ਇਲਾਵਾ ਇਹ ਖਲੋਨੇ ਹਰ ਚੀਜ਼ ਜਿਹੜੀ ਹੈ ਨਾ ਇੱਥੇ ਮੌਜੂਦ ਹੀ ਮਾਸ਼ਾਅੱਲਾ ਤਾਂ ਉਸ ਤੋਂ ਬਾਅਦ ਜਿਹੜੀ ਇੱਕ ਚੀਜ਼ ਭਾਈ ਹੋਰਾਂ ਅਸਾਂ ਦੱਸੀ ਹੈ ਜਨਾਬ ਸਹਿਮ ਮਲੂਕ ਨੇ ਕਿਤਾਬ ਲੱਭਣੀ ਸਹਿਮ ਮਲੂਕ ਨੇ ਕਿਤਾਬ ਜਿਹੜੀ ਇੰਗਲਿਸ਼ ਵਿੱਚ ਵੀ ਹੈ ਉਰਦੂ ਵਿੱਚ ਵੀ ਹੈ ਅਤੇ ਉਰਦੂ ਨਾਲ ਪੰਜਾਬੀ ਨਾਲ ਜਿਹੜਾ ਨਾ ਉਰਦੂ ਤਰਜਮਾ ਵੀ ਥਿਆ ਇਹ ਸਾਡੀ ਇੰਗਲਿਸ਼ ਵਿੱਚ ਹੀ ਭਾਅ ਜੀ ਇੱਧਰ ਵਿੱਚ ਹੈ ਇਹ ਦੋ ਬੁੱਕਾਂ ਨੇ ਜਨਾਬ ਤੱਕ ਸਕਦੇ ਹੋ ਇੱਕ ਜਿਹੜੀ ਹੈ ਮੁਕੰਮਲ ਉਰਦੂ ਇੰਗਲਿਸ਼ ਵਿੱਚ ਹੀ ਨਾ ਇਹ ਇੰਗਲਿਸ਼ ਵਿੱਚ ਅਤੇ ਪੰਜਾਬੀ ਵਿੱਚ ਹੀ ਨਾਲ ਉਸ ਨਾਲ ਜਿਹੜੀ ਰੋਮਨ ਉਰਦੂ ਉਸ ਵਿੱਚ ਤਰਜਮਾ ਕੀਤਾ ਗਿਆ ਅਤੇ ਇਹ ਜਿਹੜੀ ਹੈ ਇਸ ਵਿੱਚ ਪੰਜਾਬੀ ਹੈ ਅਤੇ ਨਾਲ ਉਸ ਨਾਲ ਤਰਜਮਾ ਵੀ ਕੀਤਾ ਗਿਆ ਟ੍ਰਾਂਸਲੇਟ ਕੀਤਾ ਉਹਨੇ ਉਰਦੂ ਵਿੱਚ ਉਸ ਤੋਂ ਬਾਅਦ ਨਾਲ ਹਿਸਟਰੀ ਵੀ ਲਿਖੀ ਵੀ ਉਸਨੇ ਤਸ਼ਰੀ ਨਹੀਂ ਜਿਹੜੀ ਹੋਈ ਉਹ ਇਹ ਭਾਈ ਹੋਰਾਂ ਆਇਆ ਕਿ ਅਸਾਂ ਦੀ ਤਰਫੋਂ ਜਿਹੜੀ ਹੈ ਨਾ ਹਮਜ਼ਾ ਕੀ ਅਤੇ ਮੀ ਕੀ ਇਹ ਲੱਭੀਆਂ ਤੋਂ ਗਿਫਟ ਮਾਸ਼ਾਅੱਲਾ ਜੀ ਥੈਂਕ ਯੂ ਜੀ ਜਜ਼ਾਕ ਅੱਲਾ ਇਹਨਾਂ ਤਰਫੋਂ ਅਸਾਂ ਗਿਫਟ ਲੱਭੀਆਂ ਮਾਸ਼ਾਅੱਲਾ ਇਸ ਤੋਂ ਅਸਾਂ ਚੀਜ਼ਾਂ ਵੀ ਕਿੰਨੀਆਂ ਜਿਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਾਂ ਖੱਟਾਂ ਹੇਟਾਂ ਉਸ ਤੋਂ ਇਲਾਵਾ ਇਹ ਭਾਂਡੇ ਵੀ ਥੇ ਇਹਨਾਂ ਕੋਲ ਦੂਸਰੇ ਮੱਟੀ ਨੇ ਤਾਂ ਜਜ਼ਾਕ ਅੱਲਾ ਜੀ ਥੈਂਕ ਯੂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਅਸਾਂ ਤੁਹਾਨੂੰ ਬੁਲਾਇਆ ਤੁਸੀਂ ਅਸਾਂ ਕੀ ਇਤਨੀ ਇੱਜ਼ਤ ਦਿੱਤੀ ਹੈ ਇਸ ਸਰਕਾਰ ਨੇ ਤੁਹਾਨੂੰ ਮਾਨ ਹੋਏ ਨਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਤਾਂ ਹੁਣ ਸਾਰਿਆਂ ਦੋਸਤਾਂ ਨੂੰ ਗੁਜ਼ਾਰਿਸ਼ ਹੀ ਹੈ ਕਿ ਜਦੋਂ ਵੀ ਤੁਸੀਂ ਇੱਥੇ ਅੱਛੋ ਲਾਜ਼ਮੀ ਨਾ ਭਾਈ ਕੋਲ ਵਿਜ਼ਿਟ ਕਰਿਆ ਤੁਸੀਂ ਕੀ ਚੀਜ਼ਾਂ ਵੀ ਥਾਈ ਮੁਨਾਸਿਬ ਰੇਟ ਪਰ ਲੱਭੀ ਜਸਨ ਇਹਨਾਂ ਕੋਲੋਂ ਤੇ ਚੰਗੀਆਂ ਲੱਭੀ ਜਸਨ ਇਨਸ਼ਾਅੱਲਾ ਜੈਸਾ ਕਿ ਜੀ ਤੁਸੀਂ ਦਰਬਾਰ ਨੇ ਵਿਊਜ਼ ਤੱਕੇ ਉਸ ਸਟਾਲਸ ਤੱਕੇ ਉਸ ਸਾਰਾ ਕਿ ਜੀ ਉਮੀਦ ਕਰਨਾ ਉਸਾਂ ਕਿ ਸਾਰਾ ਕੋਈ ਪਸੰਦ ਆਇਆ ਉਸ ਤੇ ਕਮੈਂਟਸ ਕਈ ਲਾਜ਼ਮੀ ਪਾਇਆ ਨੇ ਤਾਂ ਨੈਕਸਟ ਤੁਸੀਂ ਕਿ ਪਾਇਆ ਨੇ ਕਿ ਕਿਹੜੀ ਜਗ੍ਹਾ ਵਿਜ਼ਿਟ ਕਰਾਂ ਤਾਂ ਉਸਨੀ ਵੀਡੀਓ ਬਣਾ ਤਾਂ ਇਨਸ਼ਾਅੱਲਾ ਅਸਾਂ ਬਣਾ ਸਾਂ ਤਾਂ ਹੁਣ ਇਜਾਜ਼ਤ ਦਿਓ ਤਾਂ ਅਸਾਂ ਮਿਲ ਸਾਂ ਜੀ ਇਨਸ਼ਾਅੱਲਾ ਨੈਕਸਟ ਵਲੋਗ ਵਿੱਚ